अज तुहाडे सन्मुख पेश कर रहे हाँ विश्व प्रसिद्ध पुस्तक देव पुरश हार गए दा चौथा पाठ परमात्मा बारे धारणा। मैं इस पक्ष के सवाल बारे भी ज्यों ज्यों मनुखी ज्ञान की सीमा वध रही है होर वधेरे वाद विवाद का विशा बनता जा रहा है अपने विचार प्रगट करना चाहता हाँ। प्रसिद्ध जीव विज्ञानी रोमन पादरी टील हार्डी चार्डन अपनी पुस्तक द फिनामना ऑफ मैन विच लिखता है कि मनुख की धरती से उत्पत्ति जीव विकास का ही एक कमाल है। इस दे पिछे एक सर्वशक्तिमान सर्व प्रतिभा का रब का होना कोई जरूरी नहीं है। आधुनिक समय का एक उदार दिल धार्मिक वेता डॉक्टर रॉबिनसन जिसने के शाकार रब न उसके स्वर्ग धाम विचों ला सुटिया है अपनी पुस्तक ऑनेस्ट टू गॉड विच एक बुद्धिमान गैर मनुखी रब का जिक्र करता होया कहता है कि वह साढ़े अंदर ही है अदे कुदरत की हर चीज़ उसते पूरी तरह काबू विच है। मैथडिस्ट चर्च के पादरी रैफ्रेड डी सिल्वा ने अपनी पैंफलेट जिसका सिरलेख सी की साइंस परमात्मा नूं मनदी है विच लिखिया है ज्ञान अते विज्ञान दीयां वख-वख शाखावां विच परमात्मा बारे वख-वख धारनावां हन। परमात्मा दे रहस नूं कुछ भौतिक विज्ञान ने कुछ रसायनिक विज्ञान ने कुछ जीव विज्ञान ने कुछ बनस्पति विज्ञान ने अते कुछ सेहत विज्ञान ने खोलण की कोशिश की है। कलाकारां अते कवियां दी भी रब बारे यही धारना है। सच्चा धर्म इन्हां सारियां धारनावां नूं इकट्ठा करके अध्यात्मक रूप दे दिंदा है। चंद्रमा नूं जो कुछ इसते ग्रह पंध ते स्थिर रखदा है वह धरती सूरज अते चंद्रमा दी खिच शक्ति है कि इन्हां दा तालमेल एक इतफाक सी। मैं एक बुद्धिमान दिमाग नूं इन्हां धारनावां दे तालमेल लई वध जिम्मेवार समझदा हाँ। मैं इस सर्व उच्चमा विद बुद्धिमान नूं ही परमात्मा दा नां दिंदा हाँ। आओ असीं विचारीए कि इन्हां आज़ाद आस्तिकां दा धर्म बारे की विचार है। बुद्धि जिहड़ी एक मानसिक विशेषता है दिमागी सैलां दे काम करन तों बगैर नहीं हो सकती। बायोटिक्स जिहड़ी साइंस की एक नवीं शाखा है जीवां दे मानसिक अते शरीरक वर्ताव बारे दसदी है। कोई भी मन जां बुद्धि बगैर जान अते शरीर तों नहीं हो सकती। इस तरह ही जान शरीर तों बिना नहीं हो सकती। जिवें अग बालन तों बगैर नहीं हो सकती उवें ही जिंदगी साह लह रहे शरीर तों बिना नहीं हो सकती। इसलिए किसी जीव रहित बुद्धि बारे गल करना मूर्खता है। जिंदगी कोई अजिही चीज़ नहीं जिवें कि मन है। एक आलू जां काया रहित दिल जां सुखामियां हालतां च जिउंदे रह सकते हैं परंतु उन्हां दे कोई मन नहीं हुंदा क्योंकि उन्हां विच दिमागी सैल नहीं हुंदे। जां फिर इस आत्मिक रूप बारे रैवडी सिल्वा दसदा है वह की है। लकब इस निरार्थिक धारणा तो पैदा होया कि सारिया जिउंदियां वस्तुओं विच एक अपन आत्मा हुंदी है। अध्यात्मवादियों का विश्वास है कि आत्मा दे जिंदगी अते मन दोवें हुंदे हन। एक ऊट पटांग अते झूठा विचार है क्योंकि जिंदगी अते मन का एक साह लै रहे शरीर तो बिना होना बिल्कुल असंभव है। ये शरीर रहित आत्मावां अपनी पूरी पोशाक पहन के दिमागी नुकसान वाले लोगों सामने प्रगट हो जांदियां हन। ये देर रहित आत्मावां फेफड़ियां तो बगैर किवें बोल सकदियां हन बगैर ताकतवर पठियां तो वह भारी शरीर कम किवें कर लैंदियां हन वह अपने पहनण लई पहरावा कित्थों प्राप्त करदियां हन। अजिहे सवाल प्रेत आत्मावां विच अन्ना यकीन रखण वालियां नूं बिल्कुल फिक्रमंद नहीं करदे। जे मरे हुए आदमी अपनी आत्मावां नूं पिछे छड्ड जांदे होण तां फिर चंद्रमा तां भूतां दा सब तों वड्डा रहिण बसेरा ही हुंदा है अते फिर पुलाड़ यात्रियां नूं चंद्रमा दे भूतां द्वारा मारे जाण तों कोई ना रोक सकदा। जे सब कुछ अजिहा ही हुंदा तां अमरीका अते रूस वालियां वल्लों श्रीलंका तों कुछ कतादियां नूं भर्ती करके चंद्रमा ते लियाया जांदा तां कि उत्थे जा के अपने जादू टूणे राहीं चन्न धरती नूं भूत प्रेतां तों साफ अते राकटां दे उतरन वास्ते तैयार कर देंदे। विज्ञान की सच्चाई नूं मनना चाहीदा है कि ब्रह्मंड विच हर कोई चीज़ एक पदार्थ है। पुराने अंतर जिवें कि मादा
ਅਤੇ ਸ਼ਕਤੀ ਵਿੱਚ, ਮਾਦਾ ਅਤੇ ਮਨ ਵਿੱਚ, ਪਦਾਰਥਵਾਦ ਅਤੇ ਪਰਮਾਰਥਵਾਦ ਵਿੱਚ ਮੌਜੂਦਾ ਨਵੀਂ ਸਾਇੰਸ ਅਨੁਸਾਰ ਨਹੀਂ ਹਨ। ਉਹ ਮੁੱਢਲੇ ਪਦਾਰਥ ਜਿਨ੍ਹਾਂ ਦਾ ਮਾਦਾ ਬਣਦਾ ਹੈ ਕੇਵਲ ਊਰਜਾ ਤੋਂ ਬਿਨਾਂ ਹੋਰ ਕੁਝ ਨਹੀਂ। ਇਸ ਲਈ ਪੁਰਾਣੇ ਦਾਰਸ਼ਨਿਕਾਂ ਦਾ ਇਹ ਵਿਚਾਰ ਕਿ ਮਨ ਮਾਦਾ ਨਾਲੋਂ ਉੱਪਰ ਹੈ ਅਤੇ ਮਨ ਇੱਕ ਸ਼ੁੱਧ ਅਤੇ ਅਸਲ ਪਦਾਰਥ ਹੈ ਜੋ ਕੰਮ ਕਰਦਾ ਹੈ, ਹੁਣ ਪੁਰਾਣਾ ਹੋ ਚੁੱਕਾ ਹੈ। ਨਾੜੀ ਵਿਗਿਆਨ ਦੇ ਪ੍ਰਸਿੱਧ ਡਾਕਟਰ ਵਾਲਟਰ ਹੈਸ ਨੇ, ਜਿਸ ਨੂੰ ਕਿ ਮਨ ਦੇ ਕਾਰਜ ਸੰਬੰਧੀ ਬਹੁਤ ਸਾਰੀਆਂ ਅਨੋਖੀਆਂ ਖੋਜਾਂ ਬਾਰੇ ਨੋਬਲ ਇਨਾਮ ਪ੍ਰਾਪਤ ਹੋਇਆ, ਆਤਮਕ ਕੀਮਤਾਂ ਜਾਂ ਆਤਮਕ ਪ੍ਰਥਾਵਾਂ ਜਿਵੇਂ ਪਿਆਰ, ਦਿਆਲਤਾ ਆਦਿ ਦੇ ਪਦਾਰਥਵਾਦੀ ਸੰਕਲਪ ਨੂੰ ਸਿੱਧ ਕੀਤਾ ਹੈ। ਉਸਨੇ ਸਿੱਧ ਕੀਤਾ ਕਿ ਮਾਨਸਿਕ ਭਾਵਨਾਵਾਂ ਜਿਵੇਂ ਕਿ ਪਿਆਰ, ਦੋਸਤੀ, ਨਫ਼ਰਤ, ਬੇਰਹਿਮੀ, ਦਇਆ, ਗੁੱਸਾ, ਭੁੱਖ, ਹਮਦਰਦੀ, ਦੁੱਖ, ਖੁਸ਼ੀ, ਲਾਲਸਾਵਾਂ, ਨਾਪਸੰਦਗੀ ਅਤੇ ਡਰ ਆਦਿ ਨੂੰ ਆਪਣੀ ਇੱਛਾ ਨਾਲ ਕੇਂਦਰੀ ਦਿਮਾਗ ਵਿੱਚ ਬਿਜਲੀ ਦੇ ਝਟਕੇ ਲਾ ਕੇ ਪੈਦਾ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਵਾਲਟਰ ਹੈਸ ਨੇ ਸਿੱਧ ਕੀਤਾ ਹੈ ਕਿ ਆਤਮਕ ਕਦਰਾਂ ਕੀਮਤਾਂ ਵਿੱਚ ਕੁਝ ਵੀ ਨਹੀਂ ਹੈ, ਕੇਵਲ ਤੰਤੂਆਂ ਦੀ ਬਿਜਲੀ ਰਸਾਇਣਕ ਸਰਗਰਮੀਆਂ ਹੀ ਹਨ। ਇਹਨਾਂ ਨੂੰ ਕਿਸੇ ਰੱਬੀ ਸ਼ਕਤੀ ਵੱਲੋਂ ਪ੍ਰੇਰਣਾ ਨਹੀਂ ਮਿਲਦੀ, ਕਿਉਂਕਿ ਬ੍ਰਹਿਮੰਡ ਮਾਦਾ ਹੈ। ਇਹ ਮਾਦਾ ਨਾ ਤਾਂ ਨਸ਼ਟ ਕੀਤਾ ਜਾ ਸਕਦਾ ਹੈ ਅਤੇ ਨਾ ਹੀ ਪੈਦਾ ਕੀਤਾ ਜਾ ਸਕਦਾ ਹੈ। ਇਸ ਲਈ ਕਿਸੇ ਮਨੁੱਖੀ ਜਾਂ ਗੈਰ ਮਨੁੱਖੀ ਸਿਰਜਣਹਾਰ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਜਿਉਂਦੀ ਵਸਤੂ ਦੇ ਵਿਕਾਸ ਲਈ ਉਸ ਅੰਦਰ ਹੁੰਦੀਆਂ ਰਸਾਇਣਕ ਤਬਦੀਲੀਆਂ ਅਤੇ ਅਨੁਕੂਲ ਹਾਲਤਾਂ ਅਤੇ ਵਾਤਾਵਰਨ ਦੀ ਲੋੜ ਹੁੰਦੀ ਹੈ, ਨਾ ਕਿ ਕਿਸੇ ਬੁੱਧੀਮਾਨ ਸਿਰਜਣਹਾਰ ਦੀ। ਇਹ ਸੱਚ ਹੈ ਕਿ ਇਹਨਾਂ ਆਸਤਿਕਾਂ ਨੂੰ ਠੀਕ ਢੰਗ ਨਾਲ ਜਵਾਬ ਦੇਣਾ ਕੋਈ ਸੌਖਾ ਕੰਮ ਨਹੀਂ। ਨਿਸੰਦੇਹ ਉਹਨਾਂ ਨੂੰ ਜਵਾਬ ਦੇਣ ਲਈ ਕੋਈ ਗੁੰਝਲਦਾਰ ਜਵਾਬੀ ਸਵਾਲ ਕੀਤਾ ਜਾ ਸਕਦਾ ਹੈ, ਇਹ ਪਰਮਾਤਮਾ ਕਿੱਥੋਂ ਆਇਆ। ਆਓ ਅਸੀਂ ਪੜਤਾਲ ਕਰੀਏ ਕਿ ਸਬੂਤ, ਕਾਰਨ ਅਤੇ ਦਲੀਲਾਂ ਵਿੱਚੋਂ ਕਿੱਥੋਂ ਤੱਕ ਅਗਵਾਈ ਕਰ ਸਕਦੀਆਂ ਹਨ। ਆਓ ਸਭ ਤੋਂ ਪਹਿਲਾਂ ਅਸੀਂ ਆਪਣੇ ਆਲੇ ਦੁਆਲੇ ਦੀ ਦੁਨੀਆ ਨੂੰ ਵੇਖੀਏ, ਫਿਰ ਗ੍ਰਹਿਆਂ, ਉਪਗ੍ਰਹਿਆਂ, ਸੂਰਜ ਮੰਡਲਾਂ ਅਤੇ ਆਕਾਸ਼ ਗੰਗਾਵਾਂ ਨੂੰ ਦੇਖੀਏ। ਵਿਸ਼ਾਲ ਬ੍ਰਹਿਮੰਡ ਵਿੱਚ ਚਾਰੇ ਪਾਸੇ ਨਜ਼ਰ ਮਾਰਦੇ ਸਾਡਾ ਤਾਰਾ ਵਿਗਿਆਨੀ ਸੂਰਜ ਵਰਗੇ ਅਣਗਿਣਤ ਤਾਰਿਆਂ ਨੂੰ ਦੇਖਦੇ ਹਨ। ਇੱਕ ਅੰਦਾਜ਼ੇ ਅਨੁਸਾਰ ਤਾਰਿਆਂ ਦੀ ਸੰਖਿਆ 100,000 ਬਿਲੀਅਨ ਹੈ। ਇਹ ਬਹੁਤ ਵੱਡੀ ਸੰਖਿਆ ਅਨੰਤ ਦੂਰੀਆਂ ਤੱਕ ਫੈਲੀ ਹੋਈ ਹੈ। ਜਦੋਂ ਕਿ ਤਾਰਾ ਮੰਡਲ ਦਾ ਵਿਕਾਸ ਹੋ ਰਿਹਾ ਹੈ, ਪਰ ਅਸੀਂ ਇਸ ਨੂੰ ਸੈਂਕੜੇ ਹਜ਼ਾਰ ਮਿਲੀਅਨ ਸਾਲ ਪਹਿਲਾਂ ਵਾਲੀ ਹਾਲਤ ਵਿੱਚ ਹੀ ਵੇਖ ਸਕਦੇ ਹਾਂ। ਫੈਲ ਰਹੇ ਬ੍ਰਹਿਮੰਡ ਦਾ ਅਰਧ ਵਿਕਾਸ 1 ਬਿਲੀਅਨ ਪ੍ਰਕਾਸ਼ ਵਰੇ ਹੈ। ਇਹ ਸਾਰਾ ਬ੍ਰਹਿਮੰਡ ਨਹੀਂ ਹੈ, ਇਹ ਤਾਂ ਕੇਵਲ ਉਨਾ ਹੀ ਜਿੰਨਾ ਕਿ ਸੰਸਾਰ ਦੀ ਵੱਡੀ ਤੋਂ ਵੱਡੀ ਦੂਰਬੀਨ ਰਾਹੀਂ ਦੇਖਿਆ ਜਾ ਚੁੱਕਾ ਹੈ। ਬ੍ਰਹਿਮੰਡ ਦੇ ਉਸ ਭਾਗ ਵਿੱਚ ਜਿਹੜਾ ਅਜੇ ਤੱਕ ਦੇਖਿਆ ਨਹੀਂ ਜਾ ਸਕਿਆ, ਬਹੁਤ ਸਾਰੀਆਂ ਆਕਾਸ਼ ਗੰਗਾਵਾਂ ਹਨ ਜਿਨ੍ਹਾਂ ਦੀ ਖੋਜ ਰੇਡੀਓ ਦੂਰਬੀਨਾਂ ਰਾਹੀਂ ਉਹਨਾਂ ਗ੍ਰਹਿਆਂ ਤੋਂ ਆਉਣ ਵਾਲੀਆਂ ਕਿਰਨਾਂ ਰਾਹੀਂ ਹੋਈ ਹੈ। ਵੇਖੇ ਜਾ ਸਕਣ ਵਾਲੇ ਬ੍ਰਹਿਮੰਡ ਵਿੱਚ 100 ਮਿਲੀਅਨ ਤੋਂ ਘੱਟ ਆਕਾਸ਼ ਗੰਗਾਵਾਂ ਨਹੀਂ ਹਨ, ਜਿਨ੍ਹਾਂ ਵਿੱਚੋਂ ਕੁਝ ਸਾਡੀ ਆਕਾਸ਼ ਗੰਗਾਵਾਂ ਤੋਂ ਵੀ ਵੱਡੀਆਂ ਹਨ, ਜਿਨ੍ਹਾਂ ਵਿੱਚ ਕਿ ਸੂਰਜ ਮੰਡਲ ਕੇਵਲ ਇੱਕ ਛੋਟਾ ਜਿਹਾ ਕਣ ਹੈ। ਇਹ ਆਕਾਸ਼ ਗੰਗਾਵਾਂ ਬਹੁਤ ਹੀ ਤੇਜ਼ ਰਫ਼ਤਾਰ ਨਾਲ ਇੱਕ ਦੂਜੇ ਤੋਂ ਦੂਰ ਹਟ ਰਹੀਆਂ ਹਨ। ਇਹ ਅਨੁਮਾਨ ਕਿ ਸਾਡੀ ਆਕਾਸ਼ ਗੰਗਾ ਵਿੱਚ ਹੀ 10 ਲੱਖ ਤੋਂ ਵੱਧ ਸੂਰਜ ਮੰਡਲ ਹਨ। ਇਹਨਾਂ ਗ੍ਰਹਿਆਂ 'ਤੇ ਉਹੀ ਤੱਤ ਹਨ ਜਿਹੜੇ ਸਾਡੀ ਧਰਤੀ 'ਤੇ ਹਨ। ਇਸ ਵਿਚਾਰ ਨੂੰ ਰੱਦ ਨਹੀਂ ਕੀਤਾ ਜਾ ਸਕਦਾ ਕਿ ਜੇਕਰ ਧਰਤੀ ਵਰਗੀਆਂ ਹਾਲਤਾਂ ਉੱਥੇ ਵੀ ਹੁੰਦੀਆਂ ਤਾਂ ਇਹਨਾਂ ਲੱਖਾਂ ਗ੍ਰਹਿਆਂ ਉੱਪਰ ਵੀ ਧਰਤੀ ਦੇ ਜੀਵਾਂ ਨਾਲ ਮਿਲਦੇ ਜੁਲਦੇ ਹੀ ਜੀਵ ਹੁੰਦੇ। ਮਾਦਾ ਦੇ ਇਹਨਾਂ ਵਿਸ਼ਾਲ ਢੇਰਾਂ ਵਿੱਚ ਤੱਤ ਲਗਾਤਾਰ ਟੁੱਟ ਅਤੇ ਬਣ ਰਹੇ ਹਨ। ਹੁਣ ਅਸੀਂ ਆਪ ਹੀ ਗੰਭੀਰਤਾ ਨਾਲ ਵਿਚਾਰ ਕਰ ਸਕਦੇ ਹਾਂ ਕਿ ਕੀ ਕੋਈ ਅਜਿਹਾ ਇੰਜੀਨੀਅਰ ਹੈ ਜਿਸਨੇ ਬ੍ਰਹਿਮੰਡ ਦੇ ਇਸ ਮਾਦੇ ਦਾ ਆਕਾਰ ਬਣਾ ਕੇ ਸਮੁੱਚੀ ਰਚਨਾ ਕੀਤੀ ਹੈ। ਇਸ ਦਾ ਜਵਾਬ ਸਿਰਫ ਇੱਕੋ ਹੀ ਹੈ, ਨਹੀਂ। ਅਸੀਂ ਪੁੱਛ ਸਕਦੇ ਹਾਂ, ਕੁਦਰਤ ਦਾ ਕੀ ਕੰਮ ਹੈ? ਸਾਰੀ ਕੁਦਰਤ ਨੂੰ ਘੋਖਣ ਦੇ ਬਾਵਜੂਦ ਵੀ ਅਸੀਂ ਇਸ ਦਾ ਠੀਕ ਠਾਕ ਜਵਾਬ ਨਹੀਂ ਲੱਭ ਸਕਦੇ। ਇਸ ਬਰੀਕ ਕਣ ਦੇ ਉੱਤੇ ਜਿਸ 'ਤੇ ਅਸੀਂ ਰਹਿੰਦੇ ਹਾਂ, ਘਟਨਾਵਾਂ ਇੰਝ ਹੁੰਦੀਆਂ ਹਨ ਜਿਵੇਂ ਸਾਡੇ ਜੰਗਲਾਂ ਵਿੱਚੋਂ ਦਰਖਤ ਉੱਗਦੇ ਹਨ। ਸਦੀਆਂ ਵਿੱਚ ਸਮੁੰਦਰੀ ਇਕਾਈ ਤੋਂ ਦਰਖਤ ਬਣੇ ਹਨ। ਇਹਨਾਂ ਨੇ ਸੂਰਜ ਤੋਂ ਸ਼ਕਤੀ ਪ੍ਰਾਪਤ ਕਰਕੇ ਕਿੰਨੇ ਹੀ ਸਾਲਾਂ ਵਿੱਚ ਆਪਣੀ ਮੌਜੂਦਾ ਹਾਲਤ ਹਾਸਲ ਕੀਤੀ ਹੈ। ਫਿਰ ਕੁਦਰਤ ਦੀ ਹੀ ਇੱਕ ਨਸ਼ਟ ਕਰਨ ਵਾਲੀ ਤਾਕਤ ਤੂਫਾਨ ਇਹਨਾਂ ਨੂੰ ਨਸ਼ਟ ਕਰ ਦਿੰਦੀ ਹੈ। ਫਿਰ ਅਸੀਂ ਪੁੱਛਦੇ ਹਾਂ ਕਿ ਤੂਫਾਨ ਦੇ ਇਸ ਨੁਕਸਾਨ ਦਾ ਕੀ ਮੰਤਵ ਹੈ? ਜਵਾਬ ਫਿਰ ਵੀ ਨਾ ਵਿੱਚ ਹੋਵੇਗਾ। ਅਜਿਹੀਆਂ ਹਾਲਤਾਂ ਉਹਨਾਂ ਘਟਨਾਵਾਂ ਦਾ ਨਤੀਜਾ ਹਨ ਜਿਹੜੀਆਂ ਅਜਿਹੀਆਂ ਹਾਲਤਾਂ ਵਿੱਚ ਹੀ ਸੰਭਵ ਹਨ।
पिछले लगभग 20 लाख सालां दौरान मनुखी जंगली जानवरां वांग रहिंदा है। शिकार दी भाल विच हत्थां च डंडे जां तिखे नोकदार पल्ले फड़ के भज्जिया फिरदा सी अते चंद्रमा, मरकरी, वीनस अते जुपीटर वर्गी ग्रहां दी पूजा करिया करदा सी। भावें अज दा बुद्धिमान आदमी उसे चंद्रमा ते अपने पैर पाया है, फिर भी अज दे मनुख दे जंगलियां ते जानवरां वाले कुछ गुण पुराने हले मौजूद हन। साइंसदानां ने धरती दी सब तो पुरानी चट्टान दी ठीक उम्र 3 बिलियन साल खोजी है अते धरती दी उम्र 3 बिलियन साल तो वध अर्थात 4.5 बिलियन साल होनी चाहीदी है। बाइबल अनुसार धरती दी उम्र 6975 साल है। इस तरह यह धरती दी भूगोलिक उम्र दा 1/20 लाख भाग है। असी सारे कुदरत दीयां चीज़ां दी सुंदरता ते हैरान हुंदे हाँ, परंतु जे असी आले दुआले देखिए तां सानू कुदरत विच सुंदर चीज़ां दे नाल नाल भैड़ियां चीज़ां भी मिलदियां हन। जेकर इन्हां दा कोई सिरजनहार है जिसने सुंदर अते भैड़ियां चंगियां अते बुरियां चीज़ां बनाईयां हन, तां फिर उस दयालू रब ने क्यों ये चीज़ां बुरियां बनाईयां? जो ब्रह्मंड विच वापरन वालियां हर गल परमात्मा वल पहला ही निश्चित है, तां फिर रब नूं बुरियां गल्लां जिमें कतल, तसीहे, जंग, तबाहियां, भुखमरी, प्लेग, बलात्कार अते डाकियां आदि दा भी जिम्मेवार होना चाहीदा है। परंतु नहीं, सारे धर्मां ने इस नूं दो ढंगां नाल ही लिया है। भावें रब सर्वशक्तिमान है, परंतु मनुख भी जिम्मेवार है। उसकी इच्छा आज़ाद है, इसलिए वह अपनियां बुराइयां अते भैड़े काम दा आप जिम्मेवार है। कि ये इल्ज़ाम उस बुद्धिमान अते सिरजनहार ते नहीं आउंदा कि उसने आदमी नूं बुरे काम करन लई आज़ाद इच्छा क्यों दित्ती। जेकर किसी अजिहे आदमी की पत्नी जिहड़ा लेट हो जाण करके हवाई हादसे तो बच गया, रब दा इसलिए धन्नवाद करदी है कि उसने उसके पति की जान बचा दित्ती, तां कि उन्हां औरतां नूं जिन्हां दे पति हवाई हादसे विच मारे गए रब नूं लानतां नहीं पाउंदियां होणगियां चाहीदियां, क्योंकि उन्हां दी मौत दा जिम्मेवार भी रब ही है। जेकर कोई रचनहारा परमात्मा है तां उह बंगाली शरणार्थियां दी हैजे नाल होईयां मौतां दा जिम्मेवार भी है, क्योंकि उन्हां नूं उसने आप पैदा कीता सी। असीं मनुखी अख द्वारा वस्तुआं दे प्रतिबिंब लैण दे अते जिहड़ी नाड़ी दिमाग नूं इह प्रतिबिंब पहुँचाउंदी है उस उत्ते हैरान हुंदे हाँ अते इह महसूस करदे हाँ कि इह परमात्मा दी रचना है जिहड़ा मनुख दी भलाई विच दिलचस्पी रखदा है। आओ असीं सप्प दे दंदां नूं वी देखिए जिहड़ा डाक्टर दीयां सूईयां वांग ही अंदरों खोखले अते तिखे हुंदे हन तां जो अपने बेसहारा शिकार दे अंदर जहर पहुँचा सकन। उन्हां हज़ारां लोकां बारे भी सोचो जिहड़े हर साल भूचाल, झक्खड़, वाब रोले अते ज्वालामुखी पहाड़ां दे लावियां नाल मर जांदे हन। जेकर इह इक सिरजनहार दे काम हन तां की उस नूं इन्हां कुदरती आफतां नाल मारे जाण वाले भोले भाले अते बेबस लोकां दी मौत दी जिम्मेवारी नहीं लैनी चाहीदी? की टील हार्ट दी डी चार्डन दे इह विचार ठीक हन कि जीव विकास एक बुद्धिमान सर्वशक्तिमान की अगवाई विच रलदा है? कुदरत दे बाकी सारे विकास वांग जीव विकास भी एक सहज प्रक्रिया है। इस विच रोगी अते अरोग दोवें किस्म दे जीव पैदा हुंदे हन। ਇਹ ਦੋਵੇਂ ਹਾਲਤਾਂ ਦੇ ਵਖਰੇਵੇਂ ਦਾ ਕਾਰਨ ਜਮਾਂਦਰੂ ਅਤੇ ਆਲਾ ਦੁਆਲਾ ਬਣਦਾ ਹੈ। ਇਸ ਲੰਮੇ ਜੀਵ ਸੰਘਰਸ਼ ਵਿੱਚ ਰੋਗ ਜਿਉਂਦੇ ਰਹਿੰਦੇ ਹਨ ਅਤੇ ਰੋਗੀ ਮਰ ਜਾਂਦੇ ਹਨ। ਧਰਤੀ ਦੇ ਪੱਥਰ ਯੁੱਗ ਤੋਂ ਪ੍ਰਮਾਣ ਮਿਲਦਾ ਹੈ ਕਿ ਮੌਜੂਦਾ ਜਿਉਂ ਰਹੇ ਜੀਵਾਂ ਦੇ ਮੁਕਾਬਲੇ ਬਹੁਤ ਸਾਰੇ ਜੀਵ ਅਲੋਪ ਹੋ ਗਏ ਹਨ। ਇਸ ਲਈ ਜੀਵ ਵਿਕਾਸ ਤੋਂ ਇਹ ਗੱਲ ਸਪੱਸ਼ਟ ਹੁੰਦੀ ਹੈ ਕਿ ਇਹ ਸਰਵ ਸ਼ਕਤੀਮਾਨ ਅਤੇ ਸਰਬਗ ਪਰਮਾਤਮਾ ਅਜਿਹਾ ਕੁਝ ਨਹੀਂ ਕਰ ਸਕਦਾ। ਫਿਰ ਇਹ ਕਹਿਣਾ ਕਿ ਜੀਵ ਵਿਕਾਸ ਕਿਤੇ ਅਗਿਆਤ ਬੁੱਧੀਮਾਨ ਦੀ ਅਗਵਾਈ ਵਿੱਚ ਹੋ ਰਿਹਾ ਹੈ ਬਿਲਕੁਲ ਮੂਰਖਤਾ ਹੋਵੇਗਾ। ਵਰਤਮਾਨ ਯੁੱਗ ਦੇ ਕੁਝ ਅਧਿਆਤਮਵਾਦੀ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਹਨ ਕਿ ਬਾਈਬਲ ਵਿੱਚ ਦੱਸਿਆ ਗਿਆ ਹੈ ਕਿ ਪਰਮਾਤਮਾ ਦਾ ਇੱਕ ਦਿਨ ਆਦਮੀ ਦੇ ਲੱਖਾਂ ਸਾਲਾਂ ਦੇ ਬਰਾਬਰ ਹੈ। ਇਹ ਲੋਕ ਬਾਬਾ ਆਦਮ ਦੀ ਉਸ ਅਹਸੋਹੀਣੀ ਹਾਲਤ ਨੂੰ ਭੁੱਲ ਜਾਂਦੇ ਹਨ ਜਦੋਂ ਉਸ ਨੂੰ ਆਪਣੀ ਪਤਨੀ ਨੂੰ ਪ੍ਰਾਪਤ ਕਰਨ ਲਈ ਲੰਬਾ ਸਮਾਂ ਇੰਤਜ਼ਾਰ ਕਰਨਾ ਪਿਆ ਸੀ। ਫਿਰ ਤਾਂ ਜ਼ਰੂਰ ਉਸ ਨੂੰ ਲੱਖਾਂ ਸਾਲ ਹੀ ਇੰਤਜ਼ਾਰ ਕਰਨਾ ਪਿਆ ਹੋਵੇਗਾ, ਕਿਉਂਕਿ ਉਸ ਨੂੰ ਈਵ ਨੇ ਆਦਮ ਦੇ ਨਾਲ ਉਸ ਦਿਨ ਹੀ ਪੈਦਾ ਨਹੀਂ ਸੀ ਕੀਤਾ, ਕਿਉਂਕਿ ਰਚਨਾ ਦੇ ਦਿਨਾਂ ਵਿੱਚ ਸਵੇਰ ਤੋਂ ਸ਼ਾਮ ਹੁੰਦੀ ਸੀ। ਸਾਡੀ ਧਰਤੀ ਨੂੰ ਜਿਹੜੀ ਕੇਵਲ 24 ਘੰਟੇ
ਵਿੱਚ ਇੱਕ ਚੱਕਰ ਪੂਰਾ ਕਰ ਲੈਂਦੀ ਹੈ। ਰਚਨਾ ਦੇ ਦਿਨਾਂ ਵਿੱਚ ਅਜਿਹਾ ਕਰਨ ਲਈ ਲੱਖਾਂ ਸਾਲ ਲੱਗ ਜਾਣੇ ਸਨ। ਟੀਲਹਾਰਡ ਡੀ ਚਾਰਡਨ ਦਾ ਵਿਚਾਰ ਹੈ ਕਿ ਆਦਮੀ ਪਰਮਾਤਮਾ ਦੀ ਰਚਨਾ ਦਾ ਅੰਤਮ ਨਿਸ਼ਾਨਾ ਹੈ ਅਤੇ ਜੀਵ ਵਿਕਾਸ ਦਾ ਅੰਤਮ ਬਿੰਦੂ ਹੈ। ਬ੍ਰਹਿਮੰਡ ਬਾਰੇ ਉਸਦਾ ਵਿਚਾਰ ਸਿਰਫ ਪਰਮਾਤਮਾ ਪੱਖੀ ਹੀ ਨਹੀਂ ਬਲਕਿ ਭੂ ਕੇਂਦਰਾਂ ਅਤੇ ਮਾਨਵ ਕੇਂਦਰੀ ਵੀ ਹੈ। ਚਾਰਡਨ ਭਾਵੇਂ ਇੱਕ ਪ੍ਰਸਿੱਧ ਜੀਵ ਵਿਗਿਆਨੀ ਹੈ ਪਰ ਫਿਰ ਵੀ ਉਹ ਗਿਰਜੇ ਦੇ ਉਹਨਾਂ ਵਿਚਾਰਾਂ ਤੋਂ ਉੱਪਰ ਨਹੀਂ ਉੱਠ ਸਕਿਆ ਜਿਹੜੇ ਬਚਪਨ ਵਿੱਚ ਉਸਦੇ ਮਨ ਵਿੱਚ ਭਰ ਦਿੱਤੇ ਗਏ ਸਨ। ਗਿਰਜੇ ਦੇ ਇਹ ਵਿਚਾਰ ਸਨ ਕਿ ਪਰਮਾਤਮਾ ਨੇ ਮਨੁੱਖ ਨੂੰ ਆਪਣਾ ਪ੍ਰਤੀਬਿੰਬ ਬਣਾਇਆ ਹੈ ਅਤੇ ਇਸ ਬ੍ਰਹਿਮੰਡ ਵਿੱਚ ਹਰ ਚੀਜ਼ ਉਸਦੇ ਲਾਭ ਲਈ ਹੈ। ਜੇ ਮਨੁੱਖ ਇਸ ਗ੍ਰਹਿ ਉੱਤੇ ਸਾਰੇ ਜੀਵਾਂ ਤੋਂ ਸਿਖਰ ਹੈ ਤਾਂ ਇਸਦਾ ਮਤਲਬ ਹੈ ਕਿ ਧਰਤੀ ਉੱਤੇ ਕੁਦਰਤ ਦੁਆਰਾ ਹੋਰ ਜੀਵ ਵਿਕਾਸ ਨਹੀਂ ਹੋਵੇਗਾ। ਇਹ ਸੋਚਣਾ ਹੀ ਗਲਤ ਹੈ ਕਿ ਬ੍ਰਹਿਮੰਡ ਆਪਣੇ ਜੀਵ ਦੇ ਅੰਤ ਤੱਕ ਪਹੁੰਚ ਗਿਆ ਹੈ ਅਤੇ ਇੱਥੇ ਆਦਮੀ ਹੀ ਪਰਮਾਤਮਾ ਦਾ ਪ੍ਰਤੀਬਿੰਬ ਹੈ। ਕੀ ਇਸ ਬ੍ਰਹਿਮੰਡ ਵਿੱਚ ਕੇਵਲ ਧਰਤੀ ਹੀ ਇੱਕ ਅਜਿਹਾ ਜ਼ਰੂਰੀ ਗ੍ਰਹਿ ਹੈ ਜਿਸ ਉੱਤੇ ਪਰਮਾਤਮਾ ਨੇ ਆਪਣੀ ਵਿਸ਼ੇਸ਼ ਰਚਨਾ ਦੇ ਤੌਰ 'ਤੇ ਦੇਵਤਿਆਂ ਵਰਗਾ ਆਦਮੀ ਰਹਿਣ ਲਈ ਭੇਜਿਆ ਹੈ? ਜਦ ਕੋਈ ਇਸ ਵਿਸ਼ਾਲ ਬ੍ਰਹਿਮੰਡ ਨੂੰ ਦੇਖਦਾ ਹੈ ਜਿਸ ਵਿੱਚ ਧਰਤੀ ਇੱਕ ਧੂੜ ਦੇ ਕਣ ਜਿੰਨੀ ਹੈ ਤਾਂ ਉਹ ਇਹ ਵੀ ਸੋਚਦਾ ਹੈ ਕਿ ਜਿਸ ਬੁੱਧੀਮਾਨ ਸ਼ਕਤੀ ਨੇ ਇੰਨਾ ਕੁਝ ਪੈਦਾ ਕੀਤਾ ਹੈ ਉਸਨੂੰ ਧਰਤੀ ਅਤੇ ਇਸ ਵਿਚਲੇ ਮਨੁੱਖ ਵਿੱਚ ਘੱਟ ਹੀ ਦਿਲਚਸਪੀ ਹੋਵੇਗੀ। ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਸਰਬ ਗਿਆਤਾ ਪਰਮਾਤਮਾ ਨੇ ਮਨੁੱਖ ਲਈ ਇੰਨਾ ਵਿਸ਼ਾਲ ਬ੍ਰਹਿਮੰਡ ਇਉਂ ਕਿਉਂ ਬਣਾਇਆ ਹੈ ਜਿਸ ਦਾ ਕਿ ਉਹ ਖਰਬਵਾਂ ਭਾਗ ਵੀ ਨਹੀਂ ਦੇਖ ਸਕਦੇ। ਡਾਕਟਰੀ ਵਿੱਦਿਆ ਵਿੱਚ ਆਪਣੇ ਗਿਆਨ ਨੂੰ ਵਧਾ ਕੇ ਮਨੁੱਖ ਪਰਮਾਤਮਾ ਨੂੰ ਹਰ ਰੋਜ਼ ਹਰਾ ਕਰ ਰਿਹਾ ਹੈ। ਉਹ ਲੱਖਾਂ ਹੀ ਲੋਕਾਂ ਨੂੰ ਬਚਾ ਕੇ ਜਿਨ੍ਹਾਂ ਨੂੰ ਪਰਮਾਤਮਾ ਨੇ ਮੌਤ ਦਾ ਫਰਮਾਨ ਜਾਰੀ ਕੀਤਾ ਹੈ ਆਦਮੀ ਉਸਦੀ ਅਵੱਗਿਆ ਕਰ ਰਿਹਾ ਹੈ। 94 ਵਿਧੀ ਅਤੇ ਤੰਤੂ ਵਿਗਿਆਨ ਰਾਹੀਂ ਆਦਮੀ ਵਧੀਆ ਮਨੁੱਖਾਂ ਨੂੰ, ਵਧੀਆ ਜਾਨਵਰਾਂ ਨੂੰ ਅਤੇ ਵਧੀਆ ਪੌਦਿਆਂ ਨੂੰ ਪੈਦਾ ਕਰ ਰਿਹਾ ਹੈ ਅਤੇ ਕੁਦਰਤ ਨਾਲ ਟੱਕਰ ਲੈ ਕੇ ਉਸਦੇ ਤਬਾਹਕੁਨ ਪ੍ਰਭਾਵਾਂ ਨੂੰ ਘਟਾ ਰਿਹਾ ਹੈ। ਨਸਲ ਸੁਧਾਰ ਟੈਸਟ ਟਿਊਬ, ਬੇਬੀ ਅਤੇ ਜਨਮ ਤੋਂ ਪਹਿਲਾਂ ਹੀ ਬੱਚੇ ਦੇ ਲਿੰਗ ਦੀ ਜਾਣਕਾਰੀ, ਅਜਿਹੀਆਂ ਨਵੀਆਂ ਖੋਜਾਂ ਹਨ ਜਿਨ੍ਹਾਂ ਦਾ ਪਰਮਾਤਮਾ ਨੂੰ ਵੀ ਨਹੀਂ ਪਤਾ ਸੀ। ਭਾਵੇਂ ਧਾਰਮਿਕ ਲੋਕ ਇਸ ਨੂੰ ਪਸੰਦ ਕਰਨ ਜਾਂ ਨਾ, ਪਰ ਉਹ ਦਿਨ ਦੂਰ ਨਹੀਂ ਜਦੋਂ ਮਨੁੱਖੀ ਨਸਲ ਸੁਧਾਰ ਦੇ ਮਹਿਕਮੇ ਦਾ ਮੰਤਰੀ ਇਹ ਫੈਸਲਾ ਕਰੇਗਾ ਕਿ ਬੱਚੇ ਪੈਦਾ ਕਰਨ ਦੇ ਲਾਇਸੈਂਸ ਕਿਹੜੇ ਕਿਹੜੇ ਆਦਮੀਆਂ ਨੂੰ ਜਾਰੀ ਕੀਤੇ ਜਾਣ। ਭਾਵੇਂ ਭਵਿੱਖ ਵਿੱਚ ਰੋਗੀਆਂ ਨੂੰ ਜਿਨਸੀ ਆਨੰਦ ਮਾਣਨ ਲਈ ਖੁੱਲ੍ਹ ਹੋਵੇਗੀ, ਪਰੰਤੂ ਉਹਨਾਂ ਨੂੰ ਬੱਚੇ ਪੈਦਾ ਕਰਨ ਦੀ ਖੁੱਲ੍ਹ ਉਨ੍ਹਾਂ ਚਿਰ ਨਹੀਂ ਹੋਵੇਗੀ ਜਿੰਨਾ ਚਿਰ ਉਹ ਮਨੁੱਖੀ ਨਸਲ ਸੁਧਾਰ ਦੇ ਵਜ਼ੀਰ ਤੋਂ ਲਾਇਸੈਂਸ ਨਹੀਂ ਲੈ ਲੈਂਦੇ। ਕੀ ਪਰਮਾਤਮਾ ਦੀ ਹੋਂਦ ਹੈ? ਕੀ ਪਰਮਾਤਮਾ ਜਾਂ ਦੇਵੀ ਦੇਵਤੇ ਹਨ? ਇਸ ਗੱਲ ਨੂੰ ਸਿੱਧ ਕਰਨ ਲਈ ਕੋਈ ਠੋਸ ਸਬੂਤ ਨਹੀਂ ਹਨ। ਫਾਰ ਮੋਰ ਕੰਟੈਂਟਸ ਰਿਲੇਟਡ ਟੂ ਰੈਸ਼ਨਲ ਥਿੰਕਿੰਗ ਸਬਸਕ੍ਰਾਈਬ ਅਵਰ ਤਰਕਸ਼ੀਲ ਟੀਵੀ ਚੈਨਲ ਨਾਓ। ਫਾਰ ਇੰਸਟੈਂਟ ਅਪਡੇਟਸ ਆਫ ਨਿਊ ਵੀਡੀਓਜ਼ ਡੋਂਟ ਫੋਰਗੇਟ ਟੂ ਪ੍ਰੈਸ ਦ ਬੈੱਲ ਆਈਕੋਨ।